ਹੋਰ ਜੀ ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ। ਅਸੀਂ ਬਹੁਤ ਹੀ ਸੁਪਰ ਡੂਪਰ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਜਿਸ ਦੇ ਵਿੱਚ ਅਸੀਂ ਸਲੋ ਮੋਸ਼ਨ ਵਾਲਾ ਸੌਫਟ ਕਲੋਜ਼ ਵਾਲਾ ਡੋਰ ਕਲੋਜ਼ਰ ਹੈ ਉਸ ਨੂੰ ਆਪਾਂ ਕਿਵੇਂ ਇੰਸਟਾਲ ਕਰਨਾ ਹੈਗਾ, ਉਹ ਸਾਰੀਆਂ ਗੱਲਾਂ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਚਲੋ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਡੋਰ ਕਲੋਜ਼ਰ ਨੂੰ ਕਿਸ ਤਰ੍ਹਾਂ ਫਿੱਟ ਕਰਨਾ ਪੂਰੇ ਪ੍ਰੋਪਰ ਤਰੀਕੇ ਦੇ ਨਾਲ। ਤੁਸੀਂ ਇਹ ਦੇਖ ਰਹੇ ਹੋ ਜੋ ਕਿ ਮੇਰੇ ਹੱਥ ਦੇ ਵਿੱਚ ਡੋਰ ਕਲੋਜ਼ਰ ਹੈ। ਅਸੀਂ ਆ ਪੈਕਿੰਗ ਖੋਲੀ ਇਸ ਦੀ। ਆ ਤੁਸੀਂ ਦੇਖ ਰਹੇ ਹੋ ਜੋ ਕਿ ਮੇਰੇ ਹੱਥ ਦੇ ਵਿੱਚ ਡੋਰ ਕਲੋਜ਼ਰ ਹੈ, ਸੌਫਟ ਕਲੋਜ਼ ਵੀ ਕਹਿ ਦਿੰਦੇ ਆਪਾਂ, ਜੋ ਕਿ ਸਲੋ ਮੋਸ਼ਨ ਦੇ ਵਿੱਚ ਆਪਣਾ ਜੋ ਡੋਰ ਆ ਆਪਣੇ ਆਪ ਬੰਦ ਹੋਏਗਾ। ਇਸ ਨੂੰ ਲਗਾਉਣ ਦਾ ਤਰੀਕਾ ਕੀ ਹੈ ਇਹ ਅਸੀਂ ਸਾਰਾ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਦੱਸਾਂਗੇ। ਇਹ ਜੋ ਆਪਣਾ ਡੋਰ ਕਲੋਜ਼ਰ ਹੈ, ਜਿਸ ਦੇ ਤੁਸੀਂ ਦੇਖ ਰਹੇ ਹੋ ਦੋ ਪੇਚ ਨੇ, ਦੋਨੇ ਪੇਚਾਂ ਦੀ ਇਹ ਸੈਟਿੰਗ ਕਰਨ ਵਾਸਤੇ ਨੇ। ਸਲੋ ਮੋਸ਼ਨ ਇਸ ਨੂੰ ਆਪਾਂ ਕਬਜੇ ਵਾਲੀ ਸਾਈਡ ਕਰਾਂਗੇ। ਇਹਨਾਂ ਦੋਵਾਂ ਪੇਚਾਂ ਦੇ ਉੱਪਰ ਵਾਲੀ ਸਾਈਡ ਤੇ ਆਪਾਂ ਜੋ ਪੱਤੀ ਹੈ ਜੋ ਚੁਗਾੜ ਦੇ ਨਾਲ ਲੱਗੂਗੀ, ਉਹ ਉਸ ਨੂੰ ਪਹਿਲਾਂ ਆਪਾਂ ਕੱਸ ਲਵਾਂਗੇ।